ਹੈਲੋ एवरीवन ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਕਲਾਸ 'ਚ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ 12ਵੀਂ ਕਲਾਸ ਦੀ ਇੰਗਲਿਸ਼ ਦੀ ਬੁੱਕ ਤੇ ਉਹਦਾ 5ਵਾਂ ਚੈਪਟਰ ਦ ਸਟੋਰੀ ਆਫ ਮਾਈ ਲਾਈਫ। ਇਹ ਚੈਪਟਰ ਲਿਖਿਆ ਹੈ ਹੈਲਨ ਕੈਲਰ ਨੇ ਤੇ ਅੱਜ ਆਪਾਂ ਇਸ ਚੈਪਟਰ ਦੇ ਕੁਐਸਚਨ ਆਨਸਰਸ ਡਿਸਕਸ ਕਰਾਂਗੇ। ਤਾਂ ਚਲੋ ਸ਼ੁਰੂ ਕਰਦੇ ਹਾਂ। ਪਹਿਲਾ ਕੁਐਸਚਨ ਹੈਗਾ ਹੂ ਵਾਜ਼ ਐਨ ਮੈਨਸਫੀਲਡ ਸੁਲੇਵਾਨ। ਐਨ ਸੁਲੇਵਾਨ ਕੌਣ ਸੀ? ਇਹ ਸੀਗੀ ਹੈਲਨ ਕੈਲਰ ਦੀ ਟੀਚਰ, ਅਧਿਆਪਕ ਜਿਹਨੇ ਉਹਨੂੰ ਪੜ੍ਹਨਾ ਸਿਖਾਇਆ ਸੀ, ਨਵੇਂ-ਨਵੇਂ ਵਰਡ ਸਿਖਾਏ ਸੀ, ਜੀਣਾ ਸਿਖਾਇਆ ਸੀ। What was something unusual happening at the narrator's house? ਲੇਖਕ ਦੇ ਘਰ ਦੇ ਵਿੱਚ ਕੁਝ ਅਜੀਬ ਹੋ ਰਿਹਾ ਸੀ। ਉਹ ਅਸਧਾਰਨ ਜੋ ਹੋ ਰਿਹਾ ਸੀ, ਕੀ ਹੋ ਰਿਹਾ ਸੀ? Helen's teacher was expected to come, so Helen's mother was hurrying to and fro in the house क्योंकि ਉਹਦੀ ਅਧਿਆਪਕ ਨੇ ਆਣਾ ਸੀ, ਇਸੇ ਕਰਕੇ ਉਹਦੇ ਮੰਮੀ ਨੇ ਜਲਦਬਾਜ਼ੀ ਮਚਾਈ ਹੋਈ ਸੀ, ਇੱਧਰ ਉੱਧਰ ਕੰਮ ਕਰ ਰਹੀ ਸੀ। What was the narrator doing while sitting on the steps? ਉਹ ਬਾਹਰ ਬੈਠ ਕੇ ਸਟੈਪਸ ਤੇ ਜਿਵੇਂ ਆਪਾਂ ਘਰ ਨੂੰ ਐਂਟਰ ਕਰਦੇ ਉੱਥੇ ਬੈਠੇ ਹੋਏ ਕੀ ਕਰ ਰਹੀ ਸੀ? She was waiting with beating heart for something to happen. ਉਹਨੂੰ ਨਾ ਜਿਵੇਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਵੀ ਕੁਝ ਹੋਣ ਵਾਲਾ, ਉਹਨੂੰ ਡਰ ਜਿਹਾ ਲੱਗ ਰਿਹਾ ਸੀ ਤੇ ਕੁਝ ਸੋਚ ਵੀ ਰਹੀ ਸੀ ਤੇ ਉਹਦਾ ਹਾਰਟ ਬਹੁਤ ਤੇਜ਼ੀ ਨਾਲ ਧੜਕ ਰਿਹਾ ਸੀ। ਅੱਗੇ what was the wordless cry of the narrator's soul? ਉਹਦੀ ਜਿਹੜੀ ਆਤਮਾ ਹੈਗੀ ਹੈ, ਜਿਹੜੀ ਰੂਹ ਹੈਗੀ ਹੈ ਨਰੇਟਰ ਦੀ, ਜਿਹਨੇ ਕਹਾਣੀ ਲਿਖੀ ਹੈ, ਉਹਦੀ ਅੰਦਰ ਜਿਹੜੀ ਸੋਲ ਸੀ, ਆਤਮਾ ਸੀ, ਉਹ ਕਿਉਂ ਰੋ ਰਹੀ ਸੀ? It was the gift of light and the light of love shown on her in that very hour. मतलब उस टाइम ਤੇ ਉਹਨੂੰ ਆਪਾਂ ਇਹ ਕਹਿ ਸਕਦੇ ਹਾਂ ਰੋਸ਼ਨੀ ਦਾ ਇੱਕ ਤੋਹਫਾ, ਜਾਂ ਆਪਾਂ ਕਹਿ ਸਕਦੇ ਹਾਂ ਉਸ ਸਮੇਂ ਜੋ ਚਮਕਦੀ ਰੋਸ਼ਨੀ ਚਾਹੀਦੀ ਹੈ ਉਹ ਦਿਖਾਈ ਦੇ ਰਹੀ ਸੀ। ਅਗਲਾ ਕੁਐਸਚਨ ਹੈਗਾ 5th who had sent the doll for the narrator? ਲੇਖਕ ਲਈ ਉਹ ਡਾਲ ਕਿਹਨੇ ਭੇਜੀ ਸੀ? Blind children at the Perkins Institute had sent it. ਉਹ ਜਿਹੜੇ ਬੱਚੇ ਜਿਹੜੇ ਦੇਖ ਨਹੀਂ ਸਕਦੇ ਸੀ, ਉਹਨਾਂ ਨੇ ਉਹ ਡਾਲ ਭੇਜੀ ਸੀ ਉਹਦੇ ਲਈ, ਹੈਲਨ ਲਈ। How did the narrator learn to spell the words? She learned it by finger play, ਯਾਨੀ ਉਹਦੇ ਹੱਥ ਤੇ ਲਿਖ ਕੇ ਨਾ ਐਨ ਸੁਲੇਵਾਨ ਦੱਸਿਆ ਕਰਦੀ ਸੀ ਵੀ ਇਹ DOLL ਡੋਲ ਹੈਗੀ ਹੈ, ਦੂਜੇ ਹੱਥ 'ਚ ਕੁਝ ਫੜਾਤਾ ਤਾਂ ਉਹਨੂੰ ਪਤਾ ਲੱਗ ਜਾਏ, ਤੇ ਆਪਾਂ ਕਹਿ ਸਕਦੇ ਹਾਂ ਫਿੰਗਰ ਪਲੇ ਦੇ ਨਾਲ। ਅੱਗੇ why did the narrator dash the doll upon the floor? ਜਿਹੜੀ ਕਹਾਣੀਕਾਰ ਹੈਗੀ ਆ, ਉਹਨੇ ਜਿਹੜੀ ਡੋਲ ਹੈਗੀ ਹੈ ਗੁੱਸੇ ਦੇ ਵਿੱਚ ਆ ਕੇ ਗੁੱਡੀ ਨੂੰ ਫਰਸ਼ ਦੇ ਉੱਤੇ ਕਿਉਂ ਸਿੱਟ ਦਿੱਤਾ? The narrator did so because she felt disgusted with the efforts of Anne Suleiman to tell her the difference between mug and water. ਕਿਉਂਕਿ ਨਾ ਉਹ ਪੜਨ ਦੀ ਕੋਸ਼ਿਸ਼ ਕਰ ਰਹੀ ਸੀ ਉਸ ਵੇਲੇ, ਤੇ ਉਹਨੂੰ ਨਾ ਮੱਗ ਤੇ ਪਾਣੀ ਵਿੱਚ ਫਰਕ ਨਹੀਂ ਪਤਾ ਲੱਗ ਰਿਹਾ ਸੀ ਕਿ ਕਿਹੜੀ ਚੀਜ਼ ਮੱਗ ਹੈ ਤੇ ਪਾਣੀ ਕੀ ਹੈ, ਤੇ ਇਸੇ ਕਰਕੇ ਗੁੱਸੇ ਵਿੱਚ ਆ ਕੇ ਉਹਨੇ ਡੋਲ ਜਿਹੜੀ ਹੈ ਫਰਸ਼ ਤੇ ਸਿੱਟਤੀ ਸੀ ਤੋੜ ਕੇ। List the few words that the narrator's teacher made her learn. ਉਹਨੇ ਕਿਹੜੇ-ਕਿਹੜੇ ਸ਼ਬਦ ਸਿੱਖੇ ਸੀ ਆਪਣੇ ਟੀਚਰ ਤੋਂ? ਵਰਡ ਸੀਗੇ ਪਿਨ, hat, cup ਤੇ ਕੁਝ verbs ਵੀ ਸੀ। verbs ਦਾ ਮਤਲਬ ਐਕਸ਼ਨ ਵਰਡਸ। ਉਹ ਕਿਹੜੇ-ਕਿਹੜੇ ਸੀਗੇ? sit, stand, walk. What did the narrator learn at the well house? ਮਤਲਬ ਉਹ ਜਦੋਂ ਉਹ ਵੈਲ ਦੇ ਕੋਲ ਗਏ, ਕਹਿਣ ਦਾ ਮਤਲਬ ਵੈਲ ਨੂੰ ਆਪਾਂ ਕਹਿ ਸਕਦੇ ਹਾਂ ਖੂਹ ਦੇ ਕੋਲੇ ਗਏ, ਤਾਂ ਉਹਨਾਂ ਨੇ ਉੱਥੇ ਕਿਹੜੇ ਸ਼ਬਦ ਸਿੱਖੇ? She learned the mystery of language as the cool water flowed over her hand. ਮਤਲਬ ਉਹਨੇ ਇੱਕ ਮਿਸਟਰੀ ਸਿੱਖੀ ਲੈਂਗੁਏਜ ਦੀ, ਜਦੋਂ ਉਹਦੇ ਹੱਥ ਦੇ ਉੱਤੇ ਠੰਡਾ ਠੰਡਾ ਪਾਣੀ ਪਿਆ ਤਾਂ ਉਹਨੂੰ ਵੈਸੇ ਵੀ ਪਤਾ ਲੱਗ ਗਿਆ ਸੀ ਵੀ ਜਿਹੜੀ ਠੰਡੀ ਠੰਡੀ ਚੀਜ਼ ਹੈ ਉਹ ਕੀ ਹੈਗੀ ਆ? ਪਾਣੀ। What made the narrator repent and feel sorrow? ਕਿਹੜੀ ਚੀਜ਼ ਹੈਗੀ ਹੈ ਜਿਹਦੇ ਕਰਕੇ ਜਿਹੜੀ ਕਹਾਣੀਕਾਰ ਹੈਗੀ ਹੈ ਉਹਨੂੰ ਦੁੱਖ ਮਹਿਸੂਸ ਹੋਇਆ? The reason that made the narrator repent and feel sorrow was the broken doll. ਕਿ ਉਹਨੇ ਗੁੱਸੇ ਵਿੱਚ ਆ ਕੇ ਜਿਹੜੀ ਡੋਲ ਸੀ ਉਹ ਕਿਉਂ ਤੋੜ ਦਿੱਤੀ ਸੀ? ਅੱਗੇ ਹੈਗੇ ਨੇ ਲੌਂਗ ਆਨਸਰ ਟਾਈਪ ਕੁਐਸਚਨਸ। ਪਹਿਲਾ ਕੁਐਸਚਨ ਹੈਗਾ ਰਾਈਟ ਦ ਥੀਮ ਆਫ ਦ ਚੈਪਟਰ ਦ ਸਟੋਰੀ ਆਫ ਮਾਈ ਲਾਈਫ ਇਨ ਯੋਰ ਓਨ ਵਰਡਸ। ਇਸ ਚੈਪਟਰ ਦੀ ਥੀਮ ਕੀ ਹੈ, ਕੀ ਵਿਸ਼ਾ ਹੈ, ਕੀ ਤੁਹਾਨੂੰ ਸਮਝ ਆਇਆ? This lesson is based on the theme that even the blind and the deaf can lead a fuller and more adventurous life. ਕਹਿਣ ਦਾ ਮਤਲਬ ਇਹ ਪਾਠ ਇਸ ਵਿਸ਼ੇ ਦੇ ਆਧਾਰਿਤ ਹੈਗੇ ਕਿ ਜੋ ਅੰਨੇ ਲੋਕ ਹੈਗੇ ਨੇ ਜਾਂ ਜੋ ਬੋਲ ਨਹੀਂ ਸਕਦੇ, ਉਹ ਵੀ ਇੱਕ ਆਪਾਂ ਕਹਿ ਸਕਦੇ ਹਾਂ ਵਧੀਆ ਜ਼ਿੰਦਗੀ ਤੇ ਇੱਕ ਸਾਹਸੀ ਜ਼ਿੰਦਗੀ ਜੀ ਸਕਦੇ ਨੇ। ਅ ਗਿਫਟਡ ਪਰਸਨ ਕਹਿਣ ਦਾ ਮਤਲਬ ਦੇਖੋ ਜੋ ਲੋਕ ਦੇਖ ਨਹੀਂ ਸਕਦੇ ਨਾ, ਉਹਨਾਂ ਵਿੱਚ ਇੱਕ ਗਿਫਟ ਹੁੰਦਾ, ਇੱਕ ਹੁਨਰ ਹੁੰਦਾ ਕਿ ਉਹਨਾਂ ਦੀ ਸੁਣਨ ਦੀ ਸ਼ਕਤੀ ਬਹੁਤ ਤੇਜ਼ ਹੁੰਦੀ ਹੈ, ਤੇ ਆਪਾਂ ਕਹਿ ਸਕਦੇ ਹਾਂ ਅ ਗਿਫਟਡ ਪਰਸਨ even if he is handicapped can make a worthwhile contribution to society and to the world.
जो इंसान देख नहीं सकता वो ना देखते हुए भी दुनिया दे विच समाज दे विच एक बहुत अहम भूमिका निभा सकता है, अपना वड्डा योगदान दे सकता है। हेलन केलर वाज सच अ गर्ल। हेलन केलर एक अजिही कुड़ी सी जिन्हें वड्डा योगदान दिता, समाज नूं, लोकां नूं प्रेरित कीता। Despite being blind and deaf, she had a remarkable gift for communication. हालांकि वो डेफ सी, ब्लाइंड सी, पर फिर भी वधिया तरीके नाल गलबात कर सकती सी, वो हुनर ਉਹਦੇ ਵਿੱਚ ਸੀ। A teacher named Anne Sullivan came to teach her and to reveal to her the mystery of language। मतलब कहानी ਇਹ ਸੀ ਵੀ ਉਹਦੀ ਟੀਚਰ ਨੇ ਉਹਨੂੰ ਮਹੱਤਵਤਾ ਸਿਖਾਈ ਸੀ। ਕਈ ਵਾਰ ਟੀਚਰ ਅਜਿਹੀਆਂ ਚੀਜ਼ਾਂ ਸਿਖਾ ਦਿੰਦੇ ਨੇ ਜੋ ਆਮ ਜ਼ਿੰਦਗੀ ਵਿੱਚ ਬਹੁਤ ਕੰਮ ਆਉਂਦੀ ਹੈ। ਤੇ ਲੈਂਗੁਏਜ ਪੜ੍ਹਾਈ ਨੂੰ ਕਿਵੇਂ ਸਮਝਣਾ ਹੈ, ਕਿਵੇਂ ਸਿੱਖਣਾ ਹੈ, ਉਹ ਆਮ ਚੀਜ਼ ਨਾ ਹੁੰਦੇ ਹੋਏ ਜੋ ਬਾਕੀ ਲੋਕਾਂ ਕੋਲ ਹੈਗੀ ਹੈ, ਸੁਣਨਾ, ਦੇਖ ਸਕਣਾ, ਪਰ ਮਹਿਸੂਸ ਕਰਕੇ ਤੁਸੀਂ ਕਿਵੇਂ ਪੜ੍ਹ ਸਕਦੇ ਹੋ, ਉਹ ਉਹਨਾਂ ਨੇ ਉਹਨੂੰ ਸਿਖਾਇਆ ਸੀ। Her teacher began to teach her to communicate by spelling words into her hand। मतलब ਉਹਦੇ ਹੱਥ ਤੇ words ਲਿਖ ਕੇ ਨਾ ਉਹਨਾਂ ਨੇ ਉਹਨੂੰ ਪੜ੍ਹਨਾ ਸਿਖਾਇਆ ਸੀ, ਗੱਲ ਕਰਨਾ ਸਿਖਾਇਆ ਸੀ। She wrote her autobiography, The Story of My Life। ਤੇ ਇਸੇ ਹੁਨਰ ਦੇ ਨਾਲ ਉਹਨਾਂ ਨੇ ਉਹਦੀ ਆਟੋਬਾਇਓਗ੍ਰਾਫੀ ਕੀ ਹੁੰਦੀ, ਉਹ ਕਿਤਾਬ ਜੋ ਤੁਸੀਂ ਆਪਣੇ ਜੀਵਨ ਦੇ ਆਧਾਰਿਤ ਲਿਖਦੇ ਹੋ, ਆਪ ਲਿਖਦੇ ਹੋ, ਤੇ ਉਹਨੇ ਉਹ ਕਿਤਾਬ ਵੀ ਲਿਖੀ ਸੀ ਆਪਣੀ ਕਹਾਣੀ, ਆਪਣੇ ਜੀਵਨ ਬਾਰੇ। Before her education, she was like a ship shut in thick fog। ਆਪਾਂ ਇਹ ਕਹਿ ਸਕਦੇ ਹਾਂ ਸਮੁੰਦਰ ਦੇ ਵਿੱਚ ਆਲੇ ਦੁਆਲੇ ਫੌਗ ਹੈਗੀ ਹੈ, ਤੇ ਉਹਨੂੰ ਇਦਾਂ ਲੱਗ ਰਿਹਾ ਸੀ ਵੀ ਮੈਂ ਇੱਕ ਕਸ਼ਤੀ ਹੈਗੀ ਆ, ਮੈਂ ਜਾਣਾ ਚਾਹੁੰਦੀ ਹਾਂ ਕਿਨਾਰੇ ਤੱਕ, ਬਟ ਮੈਂ ਜਾ ਨਹੀਂ ਸਕਦੀ ਕਿਉਂਕਿ ਆਲੇ ਦੁਆਲੇ ਕੋਈ ਹੈ ਨਹੀਂ ਮਦਦ ਕਰਨ ਵਾਲਾ, ਧੁੰਦ ਹੈਗੀ ਹੈ, ਤੇ ਉਹਨੂੰ ਇਕੱਲਾ ਮਹਿਸੂਸ ਹੋ ਰਿਹਾ ਸੀ। ठीक है। Her teachers' efforts and her own willingness to learn revealed to her the mystery of language। ਉਹ ਆਪ ਵੀ ਪੜ੍ਹਨਾ ਚਾਹੁੰਦੀ ਸੀ, ਇੱਛਾ ਰੱਖਦੀ ਸੀ, ਗਿਵ ਅਪ ਨਹੀਂ ਕਰ ਰਹੀ ਸੀ, ਤੇ ਉਹਦੀ ਟੀਚਰ ਦੇ ਵਿੱਚ ਵੀ ਵੱਡੀ ਕਲਾ ਸੀ ਉਹਨੂੰ ਪੜ੍ਹਾਉਣ ਦੀ। ਦੋਨਾਂ ਚੀਜ਼ਾਂ ਨੇ ਮਿਲ ਕੇ ਉਹਨੂੰ ਲੈਂਗੁਏਜ ਪੜ੍ਹਾਈ, ਜਾਂ ਆਪਾਂ ਕਹਿ ਸਕਦੇ ਉਹਨੂੰ ਐਜੂਕੇਟ ਕੀਤਾ। Her life proves the strength of the proverb that the wind and the weather are always on the side of the blessed navigator। कहने का मतलब ये जिंदगी जिहड़ी हैगी है तुहानूं रुकावटां दिंदी नहीं, मुश्किलां दिंदी है, पर जे तुसीं दृढ़ इरादे नाल चलदे रहो तां सारी चीज़ां तुहाडे वल ही साथ देणगीआं। ये प्रोवर्ब हैगा जो हेलन केलर ने प्रूव करके दिखाया इस कहानी विच। आगे give a brief character sketch of the narrator। narrator यानी कहानीकार बारे तुसी लिखना है। कहानीकार कौन है? हेलन केलर। ये बहुत इंपॉर्टेंट है। हेलन केलर became blind and deaf at the age of 19 months because of fever। क्योंकि उन्हें बुखार होया सी ते इसे करके वो ब्लाइंड भी हो गई सी, देख नहीं सकती सी, डेफ भी हो गई सी, फिर उन्हें बोलना भी बंद करता सी। Despite her handicap, she went on to live a fuller and more adventurous life। मतलब ये रुकावटां होने के बावजूद भी उन्हें एक वधिया जिंदगी जीती। She had a remarkable gift for communication। गलबात करन दी उहदे कोल हुनर सी, कला सी। She learned to read and write। पढ़ना लिखना उन्हें सिखिया सी। She was an eager learner। मतलब बहुत उत्सुक सी चीज़ां सीखण दे लई। Her teacher Anne Sullivan did a lot of hard work in teaching her by spelling words through play finger। यानी ਉਹਦੀ ਜਿਹੜੀ ਅਧਿਆਪਕ ਹੈਗੀ ਹੈ ਐਨ ਸੁਲੇਵਾਨ, ਉਹਨੇ ਬਹੁਤ ਮਿਹਨਤ ਕੀਤੀ ਸੀ ਉਹਦੇ ਉੱਤੇ ਪੜ੍ਹਾਉਣ ਦੇ ਲਈ ਉਹਨੂੰ। ਫਿੰਗਰ ਪਲੇ ਮਤਲਬ ਹੱਥ ਦੇ ਉੱਤੇ ਵਰਡਸ ਲਿਖ ਕੇ ਉਹਨੂੰ ਸਮਝਾਇਆ ਸੀ, ਪੜ੍ਹਾਇਆ ਸੀ ਤੇ ਯਾਦ ਕਰਾਈ ਸੀ ਸਪੈਲਿੰਗਸ। She had some difficulty in knowing the difference between certain words। ਹਾਲਾਂਕਿ ਮੁਸ਼ਕਲਾਂ ਵੀ ਆਈਆਂ ਸੀ, ਜਿਵੇਂ ਮੱਗ ਤੇ ਵਾਟਰ ਦਾ ਫਰਕ ਨਹੀਂ ਉਹਨੂੰ ਪਤਾ ਲੱਗ ਰਿਹਾ ਸੀ, ਬਹੁਤ ਔਕੜਾਂ ਆਈਆਂ। But her teacher's patience and labor revealed to her the mystery of language। ਪਰ ਉਹਦੀ ਆਪਣੀ ਇੱਛਾ ਤੇ ਉਹਦੇ ਅਧਿਆਪਕ ਦੀ ਜਿਹੜੀ ਦ੍ਰਿੜਤਾ ਸੀ, ਜੋ ਇੱਕ ਹੁਨਰ ਸੀ, ਉਹਨੇ ਉਹਨੂੰ ਕਾਮਯਾਬ ਬਣਾਇਆ। She was delighted when the mystery of language was revealed to her। बहुत खुश हुई जब उन्हें नवे नवे जिहड़े शब्द हैगे ने ओह बोलने समझने सीखे। Helen Keller wrote her autobiography at the age of 22। उन्हें अपनी ऑटोबायोग्राफी जिहड़ी किताब हैगी अपनी जीवन दे उत्ते आधारित तो 22 साल दी उम्र दे विच लिखती सी। She rose to be an outstanding personality through her education। ते उन्हां दे हुनर करके अपनी पढ़ाई लिखाई करके प्रेरणा दा स्रोत भी बनी सी लोकां लई। आगे डिस्क्राइब द नरेटर्स एक्सपीरियंस विद हर टीचर। ਉਹ ਅਧਿਆਪਕ ਦੇ ਨਾਲ ਉਹਦਾ ਕਿਹੋ ਜਿਹਾ ਇੱਕ ਬੰਧਨ ਸੀ ਜਾਂ ਰਿਸ਼ਤਾ ਸੀ ਤੇ ਕੀ ਐਕਸਪੀਰੀਅੰਸ ਸੀ। ਐਨ ਸੁਲੀਵਨ came to Helen Keller's house to teach her। ਉਹਨੂੰ ਪੜ੍ਹਾਉਣ ਲਈ ਆਈ ਸੀ। The morning after she came, she was led into her room। ਤੇ ਜਿਸ ਸਵੇਰ ਉਹ ਆਈ ਸੀ ਉਸੇ ਦਿਨ ਉਹਨੂੰ ਮਿਲਾਇਆ ਗਿਆ ਸੀ, ਉਹਦੇ ਕਮਰੇ ਲੈ ਕੇ ਗਏ ਸੀ ਉਹਨੂੰ। She gave her a doll। ਤੇ ਟੀਚਰ ਨੇ ਹੈਲਨ ਨੂੰ ਇੱਕ ਡਾਲ ਦਿੱਤੀ ਸੀ।
She played with it a little while. ਉਹਨੇ ਥੋੜੀ ਦੇਰ ਡਾਲ ਦੇ ਨਾਲ ਉਹ ਖੇਡੀ ਹੈਲਨ. Miss Sullivan slowly spelled into her hand the word doll. ਤੇ ਜਦੋਂ ਥੋੜੀ ਦੇਰ ਖੇਲੀ ਫਿਰ ਉਹਦੇ ਹੱਥ ਦੇ ਉੱਤੇ ਨਾ DOLL ਫਿੰਗਰਸ ਦੇ ਨਾਲ ਲਿਖ ਕੇ ਉਹਨੂੰ ਸਮਝਾਇਆ ਵੀ ਇਹ ਡਾਲ ਹੈਗੀ ਆ. She felt interested in the finger play. ਤੇ ਉਹ ਖੇਡ ਉਹਨੂੰ ਬਹੁਤ ਮਜ਼ੇਦਾਰ ਲੱਗਿਆ, ਉਹਨੂੰ ਇੰਟਰਸਟਿੰਗ ਲੱਗਿਆ. She learnt many words like pin, hat, cup and a few verbs like sit, stand and walk. कुछ words सीखे, कुछ verbs सीखे उन्हें. After a few weeks, she learned that everything has a name. ਤੇ कुछ देर बाद ਉਹਨੂੰ ਪਤਾ ਲੱਗ ਗਿਆ ਸੀ ਕਿ ਹਰ ਚੀਜ਼ ਦਾ ਇੱਕ ਨਾਮ ਹੁੰਦਾ. One day, Miss Sullivan put her Helen's big rag doll into her lap. ਤੇ ਇੱਕ ਦਿਨ ਸੁਲੇਮਾਨ ਨੇ ਹੈਲਨ ਦੀ ਜਿਹੜੀ ਡਾਲ ਹੈਗੀ ਆ ਉਹਦੀ ਗੋਦੀ ਵਿੱਚ ਰੱਖੀ. She again spelled the word DOLL and tried to make Helen understand that doll applied to both. ਤੇ ਉਹਨੇ ਨਾ ਮਤਲਬ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਇਹ ਇੱਕ ਡਾਲ ਹੈਗੀ ਆ, ਠੀਕ ਹੈ. ਤੇ ਜਿਹੜੀ ਉਹ ਡਾਲ ਸੀ ਉਹ ਕੱਪੜੇ ਨਾਲ ਬਣੀ ਹੋਈ ਸੀ, ਰੈਗ ਡਾਲ ਮਤਲਬ ਕੱਪੜੇ ਨਾਲ ਬਣੀ ਹੋਈ. ਤੇ ਉਹਨੂੰ ਦੱਸ ਰਹੇ ਸੀ ਵੀ ਉਹ ਗੁੱਡੀ ਹੁੰਦੀ ਹੈ ਤੇ ਕੱਪੜੇ ਨਾਲ ਬਣੀ ਹੋਈ ਵੀ ਇਹ ਚੀਜ਼ ਵੀ ਡਾਲ ਦੀ ਹੁੰਦੀ ਹੈ, ਠੀਕ ਹੈ. Then she had a tussle with her teacher over the words mug and water. ਤੇ ਫਿਰ ਉਹਨੂੰ ਸਮਝਾਉਣ ਲੱਗ ਪਏ ਮੱਗ ਦੇ ਵਿੱਚ ਪਾਣੀ ਲਿਆ ਕੇ ਵੀ ਮੱਗ ਕੀ ਹੁੰਦਾ, ਪਾਣੀ ਕੀ ਹੁੰਦਾ. She felt fed up with the teacher's efforts to teach her the difference between the two words. ਤੇ ਉਹ ਕਾਫੀ ਅੱਕ ਚੁੱਕੀ ਸੀ, ਉਹਨੂੰ ਫਰਕ ਨਹੀਂ ਪਤਾ ਲੱਗ ਰਿਹਾ ਸੀ ਤੇ ਉਹ ਫਰਸਟ੍ਰੇਸ਼ਨ ਵਿੱਚ ਵੀ ਸੀ ਕਿ ਮੱਗ ਤੇ ਵਾਟਰ ਵਿੱਚ ਫਰਕ ਨਹੀਂ ਪਤਾ ਲੱਗ ਰਿਹਾ ਸੀ. ਤੇ ਐਂਡ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਹੈਲਨ ਲਵਡ ਹਰ ਟੀਚਰ ਐਂਡ ਸੁਲੀਵਨ. ਸ਼ੀ ਵਾਜ਼ ਲਾਈਕ ਹੈਲਨਸ ਬੈਸਟ ਫਰੈਂਡ. ਉਹਨੂੰ ਬਹੁਤ ਪਿਆਰ ਕਰਦੀ ਸੀ, ਉਹਦੇ ਬੈਸਟ ਫਰੈਂਡ ਵਰਗਾ ਉਹਦਾ ਰਵੱਈਆ ਸੀ. ਮਿਸ ਸੁਲੀਵਨ ਵਾਜ਼ ਡਿਟਰਮਿਨੈਂਟ ਐਂਡ ਅ ਕੌਨਸਟੈਂਟ ਹਾਰਡ ਵਰਕ. ਉਹਨੂੰ ਬਹੁਤ ਦ੍ਰਿੜਤਾ ਦੇ ਨਾਲ ਮਿਹਨਤ ਕਰ ਰਹੀ ਸੀ ਉਹਨੂੰ ਪੜ੍ਹਾਉਣ ਦੇ ਲਈ, ਸਮਝਾਉਣ ਦੇ ਲਈ. ਸ਼ੀ ਟਰਾਈਡ ਹਰ ਬੈਸਟ ਟੂ ਮੇਕ ਹੈਲਨ ਲਰਨ ਥਿੰਗਸ. ਉਹ ਬਹੁਤ ਮਿਹਨਤ ਕਰ ਰਹੀ ਸੀ ਆਪਣੀ ਸਾਈਡ ਤੋਂ ਉਹਨੂੰ ਚੀਜ਼ਾਂ ਸਿਖਾਉਣ ਦੇ ਲਈ, ਸਮਝਾਉਣ ਦੇ ਲਈ. She was always there for Helen so that she can make Helen learn new words and enhance her skills. So ਹਮੇਸ਼ਾ ਨਵੇਂ-ਨਵੇਂ words ਉਹਨੂੰ ਸਿਖਾਉਂਦੀ ਸੀ ਤਾਂ ਕਿ ਉਹਦੀ ਡਿਕਸ਼ਨਰੀ ਵਿੱਚ ਹੋਰ ਵਾਧਾ ਹੋਏ. Helen liked Miss Anne very much. She was nice towards her always and wanted her forever like her friend. ਤੇ ਐਨ ਉਹਦੀ ਜ਼ਿੰਦਗੀ ਵਿੱਚ ਬਹੁਤ ਅਹਿਮ ਭੂਮਿਕਾ ਨਿਭਾਉਂਦੀ ਸੀ, ਉਹ ਹਮੇਸ਼ਾ ਉਹਦੇ ਨਾਲ ਹੁੰਦੀ ਸੀ ਸਿਖਾਉਣ ਨੂੰ, ਪੜ੍ਹਾਉਣ ਨੂੰ. ਤੇ ਹੈਲਨ ਵੀ ਚਾਹੁੰਦੀ ਸੀ ਵੀ ਐਨ ਸੁਲੇਮਾਨ ਹਮੇਸ਼ਾ ਉਹਦੀ ਜ਼ਿੰਦਗੀ ਵਿੱਚ ਰਹੇ, ਠੀਕ ਹੈ ਜੀ. ਅੱਗੇ ਹੈਗਾ ਵੋਕੈਬੂਲਰੀ ਪ੍ਰੈਕਟਿਸ. ਇੱਥੇ ਕੁਝ ਵਰਡਸ ਦਿੱਤੇ ਗਏ ਨੇ, ਉਹ ਆਪਾਂ ਯੂਜ਼ ਕਰਨੇ ਨੇ. ਇੱਥੇ ਕਿਹਾ ਗਿਆ ਹੈਲਨ ਕੈਲਰ ਹੈਜ਼ ਰਿਟਨ ਮੈਨੀ ਵਰਡਸ ਇਨ ਦਿਸ ਲੈਸਨ that express certain feelings. ਕੁਝ ਇਮੋਸ਼ਨਸ ਐਕਸਪਲੇਨ ਕਰਦੇ ਨੇ ਵਰਡਸ, ਤੇ ਤੁਸੀਂ ਉਹ ਵਰਡਸ ਜਿਹੜੇ ਨੇ ਉਹ ਮੈਚ ਕਰਕੇ ਇਹ ਜਿਹੜੇ ਸੈਂਟੈਂਸਸ ਦਿੱਤੇ ਹੋਏ ਨੇ ਉਹਨਾਂ ਸਾਹਮਣੇ ਲਿਖਣੇ ਨੇ. ਤਾਂ ਚਲੋ ਸ਼ੁਰੂ ਕਰਦੇ ਨੇ. ਮੈਂ ਪਹਿਲਾ ਹੈਗਾ ਵਰਡ ਇੱਥੇ ਲਿਖਿਆ the pleasant state of being lazy and without energy. ਮਤ ਕਈ ਵਾਰ ਤੁਸੀਂ ਆਲਸੀ ਜਾਂ ਬਿਨਾਂ એનર્ਜੀ ਤੋਂ ਮਹਿਸੂਸ ਕਰਦੇ ਹੋ ਨਾ, ਉਸ ਸਥਿਤੀ ਉਹਨੂੰ ਆਪਾਂ ਕੀ ਕਹਿੰਦੇ ਆ, ਉਹਨੂੰ ਆਪਾਂ ਕਹਿੰਦੇ ਆ ਲੈਂਗਰ. A very strong feeling of love, hatred, energy. ਕਿਸੇ ਵੀ ਚੀਜ਼ ਨੂੰ ਲੈ ਕੇ, ਪਿਆਰ, ਨਫ਼ਰਤ, ਗੁੱਸੇ ਨੂੰ ਲੈ ਕੇ ਬਹੁਤ ਮਜ਼ਬੂਤ ਜਦ ਤੁਹਾਡੇ ਦਿਲ ਦੇ ਵਿੱਚ ਭਾਵਨਾ ਆਉਂਦੀ, ਉਹਨੂੰ ਆਪਾਂ ਕਹਿੰਦੇ ਆ passion, ਜਨੂਨ. The state of feeling nervous or worried that something bad is going to happen. ਜਦ ਤੁਹਾਨੂੰ ਘਬਰਾਹਟ ਹੋ ਜਾਂਦੀ ਹੈ, ਚਿੰਤਾ ਮਹਿਸੂਸ ਹੁੰਦੀ ਹੈ ਕਿ ਕੁਝ ਬੁਰਾ ਹੋਣ ਵਾਲਾ, ਉਹਨੂੰ ਆਪਾਂ ਐਂਗਜ਼ਾਈਟੀ ਕਹਿੰਦੇ ਆ, ਚਿੰਤਾ. ਅ ਫੀਲਿੰਗ ਆਫ ਗ੍ਰੇਟ ਪਲੇਜ਼ਰ. ਜਦ ਤੁਸੀਂ ਬਹੁਤ ਖੁਸ਼ ਹੁੰਦੇ ਹੋ, ਉਹਦੀ ਭਾਵਨਾ ਨੂੰ ਕਹਿੰਦੇ ਆ ਡਿਲਾਈਟ ਹੋਣਾ. ਅ ਫੀਲਿੰਗ ਆਫ ਗ੍ਰੇਟ ਸੈਡਨੈਸ. ਜਦ ਤੁਸੀਂ ਬਹੁਤ ਉਦਾਸ ਹੁੰਦੇ ਹੋ, ਉਹਨੂੰ ਸੌਰੋ ਕਹਿੰਦੇ ਆ. ਅ ਫੀਲਿੰਗ ਆਫ ਪਲੇਜ਼ਰ ਐਂਡ ਸੈਟਿਸਫੈਕਸ਼ਨ ਵੈਨ ਯੂ ਹੈਵ ਡਨ ਸਮਥਿੰਗ ਵੈਲ ਐਂਡ ਐਡਮਾਇਰੇਬਲ. ਜਦ ਤੁਸੀਂ ਕੁਝ ਵਧੀਆ ਜਾਂ ਆਪਾਂ ਕਹਿ ਸਕਦੇ ਆ ਪ੍ਰਸ਼ੰਸਾਯੋਗ ਕੀਤਾ ਹੁੰਦਾ ਹੈ ਤਾਂ ਖੁਸ਼ੀ ਤੇ ਸੰਤੁਸ਼ਟੀ ਦੀ ਜਿਹੜੀ ਭਾਵਨਾ ਆਉਂਦੀ ਹੈ ਉਹਨੂੰ ਆਪਾਂ ਕੀ ਕਹਿੰਦੇ ਆ, ਪ੍ਰਾਈਡ, ਗਰਵ. ਅ ਫੀਲਿੰਗ ਆਫ ਲੋਸਟ ਆਲ ਹੋਪ. ਜਦ ਤੁਹਾਨੂੰ ਲੱਗਦਾ ਹੈ ਵੀ ਸਾਰੀ ਉਮੀਦ ਹੀ ਛੱਡੀ ਗਈ ਹੈ, ਉਹਨੂੰ ਆਪਾਂ ਕਹਿੰਦੇ ਆ ਡਿਸਪੇਅਰ ਯਾਨੀ ਨਿਰਾਸ਼ਾ. ਅ ਲਿਸਟ ਆਫ ਨਾਊਨਸ ਇਜ਼ ਗਿਵਨ ਬਿਲੋ. ਥੱਲੇ ਕੁਝ ਨਾਊਨਸ ਦਿੱਤੇ ਹੋਏ ਨੇ, ਤੁਸੀਂ ਦੱਸਣਾ ਸਿੰਗੂਲਰ ਕਿਹੜਾ ਹੈ, ਪਲੂਰਲ ਕਿਹੜਾ ਹੈ. ਸਿੰਗੂਲਰ ਯਾਨੀ ਇਕਵਚਨ, ਪਲੂਰਲ ਯਾਨੀ ਬਹੁਵਚਨ, ਤੇ ਯੂਜ਼ਡ ਵਿਦ ਅ ਪੇਅਰ ਆਫ ਯਾਨੀ ਜਦ ਪੇਅਰ ਦੇ ਵਿੱਚ ਯੂਜ਼ ਕੀਤਾ ਜਾਂਦਾ ਹੈ ਵਰਡ, ਉਹ ਵਾਲਾ ਜਿਹੜਾ ਵਰਡ ਹੈਗਾ ਉਹ ਕਿਹੜੇ ਹੈਗੇ ਨੇ. ਚਲੋ ਸ਼ੁਰੂ ਕਰਦੇ ਹਾਂ. ਸਿੰਗੂਲਰ ਹੈਗੇ ਨੇ ਮੀਜ਼ਲਸ. ਇਹ ਇੱਕ ਕਿਸਮ ਦੀ ਬਿਮਾਰੀ ਹੁੰਦੀ ਹੈ ਜੋ ਬੁੱਕ ਦੇ ਵਿੱਚ ਵੀ ਦੱਸਿਆ ਹੋਇਆ ਵੀ ਬੱਚੇ ਨੂੰ ਹੋ ਜਾਂਦਾ ਹੈ. ਇਹ ਹੈਗਾ ਫਿਨੇਟਿਕ. ਫਿਨੇਟਿਕਸ ਹੁੰਦਾ ਹੈ ਜਦ ਤੁਸੀਂ ਸਾਊਂਡ ਕਿਸ ਤਰੀਕੇ ਨਾਲ ਬੋਲਦੇ ਹੋ, ਕੋਈ ਪਰਟੀਕੂਲਰ ਵਰਡ ਕਿਸ ਤਰੀਕੇ ਨਾਲ ਬੋਲਦੇ ਹੋ, ਉਹਨੂੰ ਫਿਨੇਟਿਕਸ ਕਹਿੰਦੇ ਆ. ਨਿਊਜ਼ ਵੀ ਸਿੰਗੂਲਰ ਹੈਗਾ. ਪਿੱਛੇ ਹਾਲਾਂਕਿ ਐਸ ਆ ਰਿਹਾ ਪਰ ਯਾਦ ਰੱਖਿਓ ਇਹ ਸਿੰਗੂਲਰ ਹੈਗੇ ਨੇ, ਇੱਕ ਵਚਨ ਹੈਗੇ ਨੇ.
प्लूरल ਦੇ ਵਿੱਚ odds ਆ ਜਾਂਦਾ ਹੈ, goods ਆ ਜਾਂਦੇ, ਸਮਾਨ ਤੇ basics ਆ ਜਾਂਦੇ ਨੇ। ਜੇ ਆਪਾਂ ਗੱਲ ਕਰੀਏ pair of ਦੇ ਵਿੱਚ ਕੀ ਆ ਜਾਂਦਾ ਹੈ, ਇੱਕ ਤਾਂ ਹੁੰਦਾ ਪਲਾਇਰਸ ਉਹ ਮੈਟਲ ਦਾ ਪੀਸ ਹੁੰਦਾ ਕੈਂਚੀ ਵਰਗਾ ਜਿਹਦੇ ਨਾਲ ਗਰਮ ਚੀਜ਼ ਚੁੱਕਣ ਦੇ ਵਿੱਚ ਮਦਦ ਮਿਲਦੀ ਹੈ ਨਾ, ਉਹ ਚੀਜ਼ ਪਲਾਇਰਸ ਹੋ ਗਏ। ਸਨਗਲਾਸਿਸ ਵੀ ਪੇਅਰ ਆਫ ਸਨਗਲਾਸਿਸ ਹੁੰਦਾ ਤੇ ਬਾਇਨੋਕੂਲਰਸ ਵੀ ਪੇਅਰ ਦੇ ਵਿੱਚ ਹੀ ਹੁੰਦਾ। ਅੱਗੇ ਹੈ ਕਿ ਗ੍ਰਾਮਰ ਐਕਸਰਸਾਈਜ਼, ਵੌਇਸ ਚੇਂਜ ਕਰਨੀ ਹੈ। ਜਿਵੇਂ ਪਹਿਲਾ ਸੈਂਟੈਂਸ ਹੈ do not keep bad company, ਇਹਦਾ ਆ ਗਿਆ ਆਨਸਰ bad company should not be kept। they will have missed the train, ਇਹਦਾ ਬਣੇਗਾ the train would have been missed by them। I shall not show you my book, my book will not be shown to you by me। you are to help me, ਇਹਦਾ ਆ ਜਾਏਗਾ he is to be helped by you। who invented the gramophone, by whom the gramophone was invented। I was given your message by him, he gave me your message। open the door, let the door be opened। what do you want, what is wanted by you। the fire will have destroyed the house, ਇਹਦਾ ਆ ਜਾਏਗਾ the house will have been destroyed by the fire। we ought to love our country ought to be loved by us। again do as directed। he is slow to forgive, ਮਾਫ ਕਰਨ ਦੇ ਵਿੱਚ ਥੋੜੀ ਦੇਰ ਲੈਂਦਾ ਹੈ। I'm sorry to hear this, infinitive ਨਾਲ ਪੜਨਾ ਸੀ ਇੱਥੇ। ਅੱਗੇ ਕੰਬਾਈਨ ਕਰਨੇ ਨੇ ਦੋਨੋਂ sentences। he collects old stamps even at great expense, it is his hobby, ਇਹਦਾ sentence ਬਣ ਜਾਏਗਾ his hobby is to collect old stamps even at great expense। ਅੱਗੇ ਕੰਬਾਈਨ ਕਰਨਾ ਹੈ I have no aptitude for business, I must speak out frankly, ਇਹਦਾ ਆਨਸਰ ਆਏਗਾ to speak frankly I have no aptitude for business, ਯਾਨੀ ਮੈਨੂੰ ਨਹੀਂ ਪਤਾ ਬਿਜ਼ਨਸ ਕਿਵੇਂ ਚੱਲਦਾ, ਉਹਨਾਂ ਮੈਨੂੰ ਆਈਡੀਆ ਨਹੀਂ। ਅੱਗੇ running water is not always fit for drinking, ਮਤਲਬ ਵਗਦਾ ਪਾਣੀ ਹਮੇਸ਼ਾ ਪੀਣ ਦੇ ਲਈ ਸਹੀ ਨਹੀਂ ਹੁੰਦਾ। carried by the wind, seeds are scattered far and wide, ਮਤਲਬ ਨੇਰੀ ਨਾਲ ਜਾ ਕੇ ਜਿਹੜੇ ਬੀਜ ਹੈਗੇ ਨੇ ਉਹ ਅਲੱਗ-ਅਲੱਗ ਥਾਂ ਤੇ ਖਿੜ ਜਾਂਦੇ ਨੇ। ਅੱਗੇ ਕੰਬਾਈਨ ਕਰਨਾ ਹੈ he was dissatisfied, he resigned his post, being dissatisfied he resigned his post, ਇਹ ਇੱਥੇ ਆ ਜਾਏਗਾ resigned from his post, position ਵੀ ਠੀਕ ਹੈ। ਅੱਗੇ combine the following sentences ਨੇ we met a girl, she was carrying a basket of flowers, we met a girl carrying a basket of flowers, sentence ਆ ਜਾਏਗਾ। he is fond of swimming, are you afraid of his hearing you। again do as directed। the news was too good to be true, ਇਹਦੇ ਵਿੱਚੋਂ to ਹਟਾਣਾ ਹੈ। the news is so good that it cannot be true। it is better to starve than beg, it is not so good to beg than to starve। degree change करनी है, begging is not as good as starving, ਇਸੇ sentence ਵਿੱਚ change ਕਰਕੇ ਦੱਸਿਆ। ਅੱਗੇ at the sight of the police the thief ran away, ਇਹਦਾ ਆ ਜਾਏਗਾ complex sentence ਦੇ ਵਿੱਚ as soon as he saw the police the thief ran away। ਅੱਗੇ you need not fear if you are just, ਇਹਨੂੰ compound sentence ਦੇ ਵਿੱਚ change ਕਰਨਾ ਹੈ as you are just you need not fear। ਅੱਗੇ his victory is certain, use the adverb form of certain, he is certainly victorious ਆ ਜਾਏਗਾ। Delhi is the capital of India, it is situated on the banks of river Yamuna। ਇਕੱਠੇ ਕਰਕੇ ਲਿਖਣਾ ਹੈ Delhi is the capital of India and it is situated on the banks of river Yamuna। her daughter is as beautiful as the moon, ਇਹਨੂੰ negative sentence ਦੇ ਵਿੱਚ change ਕਰਨਾ ਹੈ। ਇੱਥੇ ਆ ਜਾਏਗਾ the moon is not more beautiful than her daughter। ਠੀਕ ਹੈ ਜੀ, ਇਹ ਸੀਗੀ ਅੱਜ ਦੀ ਕਲਾਸ। ਮੈਂ ਉਮੀਦ ਕਰਦੀ ਹਾਂ ਕੁਐਸਚਨ ਆਨਸਰ ਸਮਝ ਆ ਗਏ ਹੋਣਗੇ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ, ਟਿਲ ਦੈਨ ਟੇਕ ਕੇਅਰ, ਬਾਏ ਬਾਏ।